ਇੱਕ ਸਰੋਂ ਦੇ ਤੇਲ ਦਾ ਕੜਾਹ ਕਰਕੇ ਵੀ ਉਹ ਖਾ ਸਕਦੇ ਆ ਤੇ ਮਗਰੋਂ ਪਾਣੀ ਨਹੀਂ ਪੀਣਾ। ਇਹਦੇ ਨਾਲ ਵੀ ਸੁੱਕੀ ਖੰਘ ਵੀ ਠੀਕ ਹੋ ਜਾਂਦੀ ਆ ਤੇ ਜੇ ਗਲਾ ਵੀ ਤੁਹਾਡਾ ਖੁਸ਼ਕ ਵਗੈਰਾ ਹੋਇਆ ਹੋਵੇ, ਜੇ ਗਲੇ 'ਚ ਕੋਈ ਪ੍ਰੋਬਲਮ ਹੋਵੇ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਂਦੀ ਆ। ਹਾਂਜੀ, ਤੇ ਜੇ ਤੁਹਾਡੀ ਬੈਕ 'ਚ ਦਰਦ ਰਹਿੰਦੀ ਆ ਜਿੱਦਾਂ, ਜਾਂ ਉੱਦਾਂ ਤੁਹਾਡੀ ਬੈਕ ਦੁਖਦੀ ਆ, ਜੇ ਤੁਸੀਂ ਇੱਕ ਸੁੰਡ ਦਾ ਚਮਚਾ ਨਾ ਸਵੇਰੇ ਸ਼ਾਮ ਦੁੱਧ ਨਾਲ ਲੈਣਾ ਸ਼ੁਰੂ ਕਰ ਦਿਓ, ਘੱਟੋ ਘੱਟ 2 ਹਫ਼ਤੇ ਲਗਾਤਾਰ, ਤੇ ਇਹਦੇ ਨਾਲ ਬਿਲਕੁਲ ਠੀਕ ਹੋ ਜਾਊ। ਹੁਣ ਤਾਂ ਠੰਡ ਆ, ਹੁਣ ਤਾਂ ਉਦਾਂ ਹੀ ਪਚ ਜਾਣਾ, ਜਿੱਦਾਂ ਸੁੰਡ ਪਚ ਹੀ ਜਾਂਦੀ ਆ। ਦੂਜੀ ਗੱਲ ਆ ਵੀ ਜੇ ਕਿਸੇ ਦੀ ਖੰਘ ਨਹੀਂ ਹਟਦੀ, ਚਾਹੇ ਛਾਤੀ ਤੇ ਰੇਸ਼ਾ ਜੰਮੀਆਂ ਹੋਵੇ, ਉਹਦੇ ਲਈ ਕਾਲੀਆਂ ਮਿਰਚਾਂ ਲੈਣੀਆਂ 30 ਤੇ ਮਗਾਂ ਲੈਣੀਆਂ 20। ਇਹਨਾਂ ਨੂੰ ਪੀਸ ਕੇ ਪਾਊਡਰ ਬਣਾ ਲੈਣਾ ਤੇ ਚਮਚੇ ਦਾ ਚੌਥਾ ਹਿੱਸਾ ਸ਼ਹਿਦ ਨਾਲ ਲੈਣਾ ਸ਼ੁਰੂ ਕਰ ਦਿਓ ਜੀ। ਹਾਂਜੀ, ਤੇ ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦਾ। ਹਾਂਜੀ, ਤੇ ਦੂਜਾ ਬਲਵਿੰਦਰ ਜੀ, ਜੇ ਕਿਸੇ ਦੇ